ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਵੀਡੀਓ ਦੇ ਵਿੱਚ। ਅੱਜ ਆਪਾਂ ਜਿਸ ਕੰਟਰੀ ਦੀ ਗੱਲ ਕਰਨ ਚੱਲੇ ਹਾਂ, ਇਹ ਯੂਰਪ ਦੀ ਬਹੁਤ ਹੀ ਛੋਟੀ ਜਿਹੀ ਕੰਟਰੀ ਹੈ, ਬਹੁਤ ਹੀ ਘੱਟ ਲੋਕ ਜਾਣਦੇ ਇਹਨੂੰ, ਅਤੇ ਇਸ ਕੰਟਰੀ ਦਾ ਬਹੁਤ ਹੀ ਅਮੀਰ ਵਿਰਸਾ ਹੈ ਅਤੇ ਇੱਕ ਬਹੁਤ ਹੀ ਦਿਲਚਸਪ ਇਤਿਹਾਸ ਜੁੜਿਆ ਹੋਇਆ ਇਸ ਕੰਟਰੀ ਦੇ ਨਾਲ। ਤੋ ਇਸ ਕੰਟਰੀ ਦਾ ਨਾਮ ਹੈ ਜੀ ਹੰਗਰੀ। ਆਪਾਂ ਅੱਜ ਹੰਗਰੀ ਦੇ ਵਿੱਚ ਬੁਡਾਪੈਸਟ ਜੋ ਇਹਦੀ ਕੈਪੀਟਲ ਹੈ ਉੱਥੇ ਖੜ੍ਹੇ ਹਾਂ। ਐਂਡ ਅਗਰ ਮੈਂ ਹੰਗਰੀ ਦੀ ਲੋਕੇਸ਼ਨ ਦੀ ਗੱਲ ਕਰਾਂ ਤਾਂ ਇਹਦਾ ਬਾਰਡਰ ਲੱਗਦਾ ਹੈ ਕਰੋਸ਼ੀਆ ਦੇ ਨਾਲ, ਆਸਟਰੀਆ, ਸਲੋਵੇਕੀਆ, ਸਲੋਵਾਨੀ ਐਂਡ ਰੋਮਾਨੀਆ। ਠੀਕ ਹੈ ਜੀ। ਅਤੇ ਅਗਰ ਮੈਂ ਇਹਦੀ ਪਾਪੂਲੇਸ਼ਨ ਦੀ ਗੱਲ ਕਰਾਂ ਤਾਂ ਪਾਪੂਲੇਸ਼ਨ ਇਸਦੀ ਹੈਗੀ ਹੈ ਅਰਾਊਂਡ 97 ਲੱਖ ਦੇ ਕਰੀਬ ਪਾਪੂਲੇਸ਼ਨ ਹੈ। ਅਤੇ ਉਸ ਤੋਂ ਬਾਅਦ ਇੱਕ ਇੰਟਰਸਟਿੰਗ ਗੱਲ ਹੋਰ ਹੈ ਇਹਦੇ ਨਾਲ ਕਿ ਹੰਗਰੀ ਦੀ ਜੋ ਪਾਪੂਲੇਸ਼ਨ ਹੈ ਉਹ ਹਰ ਸਾਲ ਘੱਟ ਰਹੀ ਹੈ, 0.25% ਐਵਰੀ ਈਅਰ ਡਿਕਲਾਈਨ ਹੈ ਇਹਦੀ ਪਾਪੂਲੇਸ਼ਨ ਦੇ ਵਿੱਚ। ਅਤੇ ਮੋਟਾ ਜਿਹਾ ਹਿਸਾਬ ਲਾਈਏ ਤਾਂ 25,000 ਤੋਂ ਲੈ ਕੇ 30,000 ਜੋ ਪਾਪੂਲੇਸ਼ਨ ਹੈ ਇਹਨਾਂ ਦੀ ਹਰ ਸਾਲ ਘੱਟ ਰਹੀ ਹੈ। ਇਸ ਵੀਡੀਓ ਦੇ ਵਿੱਚ ਆਪਾਂ ਜੋ ਹੰਗਰੀ ਦੇ ਬਾਰੇ ਕਾਫੀ ਦਿਲਚਸਪ ਗੱਲਾਂ ਨੇ, ਇੰਟਰਸਟਿੰਗ ਗੱਲਾਂ ਨੇ, ਉਹ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਦੱਸ ਦਈਏ ਕਿ ਇਹ ਹੰਗਰੀ ਕੰਟਰੀ ਹੈ ਜੋ 1200 ਸਾਲ ਪਹਿਲਾਂ ਲਾਈਕ 896 AD ਦੇ ਵਿੱਚ ਬਣੀ ਸੀ। ਠੀਕ ਹੈ ਜੀ। ਤੋਂ 896 ਜੋ ਨੰਬਰ ਹੈ ਉਹਦੀ ਕਾਫੀ ਜ਼ਿਆਦਾ ਇੰਪੋਰਟੈਂਸ ਹੈ ਹੰਗਰੀ ਦੇ ਵਿੱਚ। ਕੋਈ ਵੀ ਬਿਲਡਿੰਗ ਹੰਗਰੀ ਦੇ ਵਿੱਚ 96 ਮੀਟਰ ਤੋਂ ਹਾਈਟ ਤੋਂ ਉੱਪਰ ਨਹੀਂ ਬਣੇਗੀ। ਐਂਡ 96 ਜੋ ਦੀ ਨੈਸ਼ਨਲ ਐਂਥਮ ਹੈ ਉਹ 96 ਸੈਕਿੰਡ ਦੀ ਹੈ। ਹੰਗੇਰੀਅਨ ਲੋਕ ਬਹੁਤ ਹੀ ਇਨੋਵੇਟਿਵ ਹੁੰਦੇ ਨੇ। ਇਸ ਗੱਲ ਦਾ ਸਬੂਤ ਇਹ ਹੈ ਕਿ ਹੁਣ ਤੱਕ ਹੰਗਰੀ ਦੇ ਵਿੱਚੋਂ ਕੁੱਲ 13 ਨੋਬਲ ਪ੍ਰਾਈਜ਼ ਨਿਕਲ ਕੇ ਆਏ ਨੇ। ਐਂਡ ਰੂਬਿਕਸ ਕਿਊਬ ਨਾਮ ਦੀ ਜੋ ਗੇਮ ਹੈ ਉਹ ਵੀ ਹੰਗਰੀ ਦੀ ਹੀ ਪੈਦਾਇਸ਼ ਹੈ। ਅਗਰ ਆਪਾਂ ਐਕਸਲ ਅਤੇ ਵਰਡ ਦੀ ਗੱਲ ਕਰੀਏ ਤਾਂ ਉਸਦਾ ਜੋ ਇਨਵੈਂਟਰ ਸੀ, ਪ੍ਰੋਗਰਾਮਰ ਸੀਗਾ, ਉਹ ਵੀ ਹੰਗਰੀ ਦਾ ਹੀ ਸੀ। ਦੁਨੀਆ ਦੀ ਸਭ ਤੋਂ ਵੱਡੀ ਜੋ ਫੀਮੇਲ ਚੈਸ ਚੈਂਪੀਅਨ ਸੀ ਜਿਸਦਾ ਨਾਮ ਹੈ ਜੂਡੀਅਟ ਪੋਲਗਾਰ, ਉਹ ਵੀ ਹੰਗੇਰੀਅਨ ਹੈ ਅਤੇ ਉਸਨੇ 15 ਸਾਲ ਦੀ ਉਮਰ ਦੇ ਵਿੱਚ ਟਾਈਟਲ ਆਫ ਗ੍ਰੈਂਡ ਮਾਸਟਰ ਅਕੁਆਇਰ ਕੀਤਾ ਸੀਗਾ 1991 ਦੇ ਵਿੱਚ। ਆਪਾਂ ਬੁਡਾਪੈਸਟ ਦੀ ਗੱਲ ਕਰੀਏ ਤਾਂ ਬੁਡਾਪੈਸਟ ਜੋ ਹੈ ਕੈਪੀਟਲ ਹੈ ਹੰਗਰੀ ਦਾ। ਐਂਡ ਇਹ ਇੱਕ ਸਭ ਤੋਂ ਮੋਸਟ ਪ੍ਰੈਫਰਡ ਜੋ ਹੈ ਟੂਰਿਸਟ ਸਪੋਟ ਹੈ ਯੂਰਪ ਦੇ ਵਿੱਚ ਜੇ ਆਪਾਂ ਗੱਲ ਕਰੀਏ। ਅਤੇ ਬੁਡਾਪੈਸਟ ਜੋ ਹੈ 3 ਸਿਟੀਜ਼ ਨੂੰ ਮਿਲਾ ਕੇ ਬਣਿਆ ਸੀਗਾ, ਇਹ ਬੁੱਢਾ, ਉਹ ਬੁੱਢਾ ਐਂਡ ਪੈਸਟ, ਰਾਈਟ। ਪਹਿਲਾਂ ਇਸਦਾ ਨਾਮ ਰੱਖਦੇ ਸੀਗੇ ਪੈਸਟ ਬੁੱਢਾ, ਐਂਡ ਬਿਲਕੁਲ ਟਾਈਮ ਦੇ ਉੱਪਰ ਆ ਕੇ ਇਸਦਾ ਨਾਮ ਬੁੱਢਾਪੈਸਟ ਰੱਖਿਆ ਗਿਆ। ਐਂਡ ਇਹ ਟੂਰਿਸਟ ਸਪੋਟ ਹੋਣ ਦੇ ਕਰਕੇ ਅਰਾਊਂਡ 45 ਲੱਖ ਤੋਂ ਲੈ ਕੇ 50 ਲੱਖ ਜੋ ਟੂਰਿਸਟ ਹੈ ਇੱਕ ਸਾਲ ਦੇ ਵਿੱਚ ਇੱਥੇ ਵਿਜ਼ਿਟ ਕਰਦਾ। ਐਂਡ ਜੋ ਹੰਗਰੀ ਦੀ ਇਕੋਨਮੀ ਹੈ ਉਹ ਮੋਸਟਲੀ ਬੁਡਾਪੈਸਟ ਇਕੋਨਮੀ ਹੈ, ਉਹ ਟੂਰਿਜ਼ਮ ਦੇ ਉੱਪਰ ਹੀ ਰਿਲਾਈ ਕਰਦੀ ਹੈ। ਠੀਕ ਹੈ ਜੀ। ਇੱਥੇ ਕਾਫੀ ਆਪਣੇ ਹਾਲੀਵੁੱਡ ਐਂਡ ਬਾਲੀਵੁੱਡ ਦੀਆਂ ਫਿਲਮਾਂ ਵੀ ਸ਼ੂਟ ਹੋਈਆਂ ਨੇ। ਅਗਰ ਮੈਂ ਬਾਲੀਵੁੱਡ ਦੀ ਗੱਲ ਕਰਾਂ ਤਾਂ ਬਾਲੀਵੁੱਡ ਦੇ ਵਿੱਚ ਫੋਰਸ 2 ਜਿਹੜੀ ਮੂਵੀ ਹੈ ਉਹ ਟੋਟਲੀ ਬੁਡਾਪੈਸਟ ਦੇ ਵਿੱਚ ਸ਼ੂਟ ਹੋਈ ਸੀ। ਐਂਡ ਰਾਬਤਾ ਮੂਵੀ ਜੋ ਸੁਸ਼ਾਂਤ ਸਿੰਘ ਰਾਜਪੂਤ ਦੀ ਮੂਵੀ ਸੀਗੀ ਉਹ ਵੀ ਬੁਡਾਪੈਸਟ ਦੇ ਵਿੱਚ ਹੀ ਸ਼ੂਟ ਹੋਈ ਸੀਗੀ। ਜੇ ਆਪਾਂ ਹੰਗਰੀ ਹਿਸਟਰੀ ਦੀ ਗੱਲ ਕਰੀਏ ਤਾਂ ਵਰਲਡ ਵਾਰ 1 ਅਤੇ ਵਰਲਡ ਵਾਰ 2 ਦੇ ਵਿੱਚ ਕਾਫੀ ਨੁਕਸਾਨ ਹੋਇਆ ਇਹਨਾਂ ਦਾ। 1941 ਦੇ ਵਿੱਚ ਜਦੋਂ ਜਰਮਨੀ ਨੇ ਇਹਨਾਂ ਦੇ ਉੱਪਰ ਹਮਲਾ ਕੀਤਾ ਤਾਂ ਇਹਨਾਂ ਦੀ 60% ਜੋ ਇਕੋਨਮੀ ਸੀ ਉਹ ਡਿਸਟਰੋਏ ਹੋ ਚੁੱਕੀ ਸੀ। ਐਂਡ ਇਹਨਾਂ 10 ਲੱਖ ਜੋ ਹੰਗੇਰੀਅਨ ਸਿਟੀਜ਼ਨ ਸੀਗਾ ਉਹ ਵਾਰ ਦੇ ਵਿੱਚ ਮਾਰਿਆ ਗਿਆ ਸੀ। ਕਾਫੀ ਜੋ ਪੁਰਾਣੀਆਂ ਬਿਲਡਿੰਗਸ, 1000 ਸਾਲ ਕੋਈ 2000 ਸਾਲ ਪੁਰਾਣੀ ਬਿਲਡਿੰਗ ਸੀ ਉਹ ਡਿਸਟਰੋਏ ਹੋ ਚੁੱਕੀਆਂ ਸੀ। ਅਤੇ ਜੋ ਬਿਲਡਿੰਗਸ ਡਿਸਟਰੋਏ ਹੋ ਚੁੱਕੀਆਂ ਸੀ ਉਹਨਾਂ ਨੂੰ ਇਹਨਾਂ ਨੇ ਰੂਇਨਡ ਕਲੱਬਸ ਬਣਾ ਦਿੱਤਾ ਅਤੇ ਅੱਜ ਵੀ ਉੱਥੇ ਉਹ ਕਲੱਬ ਇਹਨਾਂ ਨੇ ਐਵੇਂ ਰੱਖਿਆ ਜਿੱਦਾਂ ਦੇ ਉਹ ਡਿਸਟਰੋਏ ਹੋਏ ਸੀਗੇ। ਅਤੇ ਉਸ ਤੋਂ ਬਾਅਦ ਜਦੋਂ ਸੋਵੀਅਤ ਯੂਨੀਅਨ ਨੇ ਆ ਕੇ ਕਾਊਂਟਰ ਕੀਤਾ ਜਰਮਨ ਨੂੰ ਤਾਂ 1941 ਤੋਂ ਲੈ ਕੇ 1999 ਤੱਕ ਇਹ ਸੋਵੀਅਤ ਯੂਨੀਅਨ ਦੇ ਅੰਡਰ ਰਿਹਾ। ਐਂਡ ਜਦੋਂ ਇੰਸੀਡੈਂਟ ਹੋਇਆ ਫਾਲ ਆਫ ਬਰਲਿਨ ਵਾਲ, ਉਸ ਤੋਂ ਬਾਅਦ ਇਹ ਇੱਕ ਅਲੱਗ ਰਿਪਬਲਿਕ ਕੰਟਰੀ ਬਣਿਆ, ਡੈਮੋਕ੍ਰੇਟਿਕ ਕੰਟਰੀ ਬਣਿਆ। ਇਹ ਜੋ ਸ਼ੂਜ਼ ਤੁਸੀਂ ਦੇਖ ਰਹੇ ਹੋ ਲੋਹੇ ਦੇ ਰੱਖੇ ਹੋਇਆ, ਡੈਨਿਊਬ ਰਿਵਰ ਦੇ ਕਿਨਾਰੇ 'ਤੇ ਰੱਖੇ ਹੋਇਆ। ਐਂਡ ਦੇ ਆਰ ਬੇਸਿਕਲੀ ਇਹ ਉਹਨਾਂ ਲੋਕਾਂ ਦੀ ਯਾਦ ਦੇ ਵਿੱਚ ਰੱਖੇ ਗਿਆ ਜੋ ਕਿ ਵਰਲਡ ਵਾਰ 2 ਦੇ ਵਿੱਚ ਮਾਰੇ ਗਏ ਸੀਗੇ। ਇਹ ਉਹ ਜੂਇਸ਼ ਲੋਕ ਸੀਗੇ ਜਿਨ੍ਹਾਂ ਨੂੰ ਲਾਈਨ ਦੇ ਵਿੱਚ ਖੜ੍ਹਾ ਕਰਕੇ ਉਹਨਾਂ ਨੂੰ ਕਿਹਾ ਗਿਆ ਸੀ ਕਿ ਆਪਣੇ ਜੁੱਤੇ ਉਤਾਰ ਦਿਉ, ਐਂਡ ਦੈਨ ਉਹਨਾਂ ਨੂੰ ਸ਼ੋਟ ਕੀਤਾ ਗਿਆ। ਉਹਨਾਂ ਦੀ ਜੋ ਲਾਸ਼ਾਂ ਸੀਗੀਆਂ ਉਹ ਗਿਰ ਗਈਆਂ ਸੀਗੀਆਂ ਨਹਿਰ ਦੇ ਵਿੱਚ, ਐਂਡ ਉਹ ਪਾਣੀ ਹੈ ਉਹਨਾਂ ਨੂੰ ਵਹਾ ਕੇ ਲੈ ਗਿਆ ਸੀਗਾ। ਤੋ ਇਹ 2005 ਦੇ ਵਿੱਚ ਸੀਗੇ ਇਹਨਾਂ ਨੂੰ ਰੈਕਟ ਕੀਤਾ ਗਿਆ ਸੀਗਾ। ਪੂਰੇ ਯੂਰਪ ਕੰਟੀਨੈਂਟ ਦੇ ਵਿੱਚ ਪਹਿਲੀ ਅੰਡਰਗਰਾਊਂਡ ਇਲੈਕਟ੍ਰਿਕ ਪਾਵਰਡ ਜੋ ਰੇਲਵੇ ਸੀਗੀ ਉਹ ਬੁਡਾਪੈਸਟ ਦੇ ਵਿੱਚ ਬਣੀ ਸੀ। ਇਸ ਨੂੰ 1896 ਦੇ ਵਿੱਚ ਬਣਾਇਆ ਗਿਆ ਸੀਗਾ। ਅਤੇ ਇਹ ਜੋ ਰੇਲਵੇ ਅੱਜ ਵੀ ਚੱਲ ਰਹੀ ਹੈ ਅਤੇ ਇਹ ਲਿਸਟਡ ਹੈ ਯੂਨੈਸਕੋ ਵਰਲਡ ਹੈਰੀਟੇਜ ਸਾਈਟ ਦੇ ਵਿੱਚ। ਜੋ ਤੁਹਾਨੂੰ ਪਿੱਛੇ ਬ੍ਰਿਜ ਦਿਖ ਰਿਹਾ ਇਹਦਾ ਨਾਮ ਹੈ ਚੇਨ ਬ੍ਰਿਜ। ਇਹ ਬੁਡਾਪੈਸਟ ਦਾ ਸਭ ਤੋਂ ਪਹਿਲਾ ਬ੍ਰਿਜ ਸੀਗਾ ਜੋ ਕਿ ਕਨੈਕਟ ਕਰਦਾ ਸੀਗਾ ਬੁਡਾਪੈਸਟ ਅਤੇ ਪੈਸਟ ਨੂੰ। ਇਹਨੂੰ ਬਣਾਇਆ ਗਿਆ ਸੀਗਾ 1840 ਦੇ ਵਿੱਚ ਅਤੇ ਇਹਦੀ ਕੰਪਲੀਸ਼ਨ ਹੋਈ ਸੀਗੀ 1849 ਦੇ ਵਿੱਚ। ਜੋ ਇਹ ਚੇਨ ਬ੍ਰਿਜ ਹੈ ਇਹਦੇ ਬਣਨ ਦੇ ਪਿੱਛੇ ਸਟੋਰੀ ਇਹ ਹੈ ਕਿ ਹੰਗੇਰੀਅਨ ਸੀਗਾ ਕੋਈ,
ਐਂਡ ਉਸਦੇ ਜੋ ਪਿਓ ਦੀ ਡੈਥ ਹੋ ਗਈ ਸੀਗੀ ਅਤੇ ਉਹ ਇੱਕ ਹਫ਼ਤਾ ਰਿਵਰ ਦੀ ਇੱਕ ਸਾਈਡ ਹੀ ਫਸਿਆ ਰਹਿ ਗਿਆ ਸੀਗਾ ਅਤੇ ਉਸ ਤੋਂ ਬਾਅਦ ਉਸਨੇ ਸੋਚਿਆ ਕਿ ਮਤਲਬ ਇੱਕ ਪਰਮਾਨੈਂਟ ਬ੍ਰਿਜ ਚਾਹੀਦਾ ਸ਼ਹਿਰ ਨੂੰ ਅਤੇ ਇਸ ਨੂੰ ਬਣਾਉਣ ਦੇ ਲਈ ਉਹ ਪੈਸਾ ਸੀਗਾ ਇੱਕ ਗ੍ਰੀਕ ਮਰਚੈਂਟ ਸੀਗਾ ਉਸਨੇ ਦਿੱਤਾ ਅਤੇ 1945 ਦੇ ਵਿੱਚ ਵਰਲਡ ਵਾਰ ਸੈਕਿੰਡ ਦੇ ਵੇਲੇ ਇਹ ਜੋ ਬ੍ਰਿਜ ਹੈ ਪੂਰੀ ਤਰ੍ਹਾਂ ਨਾਲ ਤੋੜ ਦਿੱਤਾ ਗਿਆ ਸੀਗਾ ਅਤੇ ਇਹਦੇ ਇਕੱਲੇ ਪਿੱਲਰ ਬਚੇ ਸੀਗੇ ਬਾਕੀ ਟੋਟਲੀ ਤਬਾਹ ਹੋ ਗਿਆ ਸੀਗਾ ਇਹ ਅਤੇ ਉਸ ਤੋਂ 2-3 ਸਾਲ ਬਾਅਦ ਇਹਨੂੰ ਦੁਬਾਰਾ ਬਣਾਇਆ ਗਿਆ ਅਤੇ ਫਿਰ 1949 ਦੇ ਵਿੱਚ ਇਹਨੂੰ ਦੁਬਾਰੇ ਚਾਲੂ ਕੀਤਾ ਗਿਆ। ਅਗਰ ਮੈਂ ਹੰਗਰੀ ਸਭ ਤੋਂ ਫੇਮਸ ਬਿਲਡਿੰਗ ਦੀ ਗੱਲ ਕਰਾਂ ਤਾਂ ਉਹ ਬਿਲਕੁਲ ਮੇਰੇ ਪਿੱਛੇ ਹੈ, ਇਹਨੂੰ ਹੰਗੇਰੀਅਨ ਪਾਰਲੀਮੈਂਟ ਕਿਹਾ ਜਾਂਦਾ। ਇਹ ਦੁਨੀਆ ਦੀ ਤੀਸਰੀ ਸਭ ਤੋਂ ਵੱਡੀ ਬਿਲਡਿੰਗ ਹੈ। ਇਹਦੀ ਜਿਹੜੀ ਕੰਸਟਰਕਸ਼ਨ ਸੀਗੀ ਉਹ 1886 ਦੇ ਵਿੱਚ ਸ਼ੁਰੂ ਕੀਤੀ ਗਈ ਸੀ ਅਤੇ ਇਹਨੂੰ ਕੁੱਲ 17 ਸਾਲ ਲੱਗੇ ਸੀਗੇ। 1902 ਦੇ ਵਿੱਚ ਇਹ ਕੰਪਲੀਟ ਤਿਆਰ ਹੋਈ ਸੀ ਬਣ ਕੇ। ਅਤੇ ਅਗਰ ਆਪਾਂ ਡਿਜ਼ਾਇਨ ਦੀ ਗੱਲ ਕਰੀਏ ਤਾਂ ਇਹਨੂੰ ਡਿਜ਼ਾਇਨ ਕਰਨ ਵਾਸਤੇ ਇੱਕ ਇੰਟਰਨੈਸ਼ਨਲ ਕੰਪੀਟੀਸ਼ਨ ਰੱਖਿਆ ਗਿਆ ਸੀਗਾ ਜਿਹਦੇ ਵਿੱਚ ਕਿ ਉਹਨਾਂ ਨੇ 3 ਡਿਜ਼ਾਇਨ ਫਾਈਨਲਾਈਜ਼ ਕੀਤੇ ਅਤੇ ਉਹਨਾਂ ਦੇ ਵਿੱਚੋਂ ਇੱਕ ਡਿਜ਼ਾਇਨ ਇਹਨਾਂ ਨੇ ਰੱਖਿਆ ਅਤੇ ਉਹ ਇਹ ਬਿਲਡਿੰਗ ਬਣਾਈ। ਇਹਦੀ ਜਿਹੜੀ ਫੇਸਿੰਗ ਹੈ ਉਹ ਬਿਲਕੁਲ ਰਿਵਰ ਦੇ ਰਿਵਰ ਸਾਈਡ 'ਤੇ ਹੈ। ਪਾਰਲੀਮੈਂਟ ਨੂੰ ਬਣਾਉਣ ਦੇ ਲਈ ਕੁੱਲ 1,00,000 ਬੰਦਾ ਲੱਗਿਆ ਸੀਗਾ ਪਾਰਲੀਮੈਂਟ ਬਣਾਉਣ ਦੇ ਲਈ ਅਤੇ ਇਹਦੇ ਵਿੱਚ 4 ਕਰੋੜ ਜੋ ਹੈ ਇੱਕ ਲੱਗੀ ਹੋਈ ਹੈ ਅਤੇ 40 ਕਿੱਲੋ ਇਹਦੇ ਵਿੱਚ ਸੋਨਾ ਲੱਗਿਆ ਹੈ। ਇਹਦੇ ਵਿੱਚ ਕੁੱਲ 691 ਰੂਮ ਨੇ ਅਤੇ ਇਹਦੇ ਵਿੱਚ 27 ਪੌੜੀਆਂ ਨੇਗੀਆਂ। ਅਗਰ ਪੌੜੀਆਂ ਦੀ ਆਪਾਂ ਲੈਂਥ ਦੀ ਗੱਲ ਕਰੀਏ ਤਾਂ ਟੋਟਲ ਪੌੜੀਆਂ ਦੀ ਲੈਂਥ 20 ਕਿਲੋਮੀਟਰ ਬਣਦੀ ਹੈ। ਐਂਡ ਜੋ ਇਹਦਾ ਮੇਨ ਇੰਜੀਨੀਅਰ ਸੀਗਾ, ਆਰਕੀਟੈਕਟ ਸੀਗਾ ਜਿਸਨੇ ਡਿਜ਼ਾਇਨ ਫਾਈਨਲ ਕੀਤਾ ਸੀਗਾ, 1902 ਦੇ ਵਿੱਚ ਇਹਦੀ ਕੰਪਲੀਸ਼ਨ ਤੋਂ ਪਹਿਲਾਂ ਉਹਨੂੰ ਅੱਖਾਂ ਤੋਂ ਦੇਖਣੋਂ ਹਟ ਗਿਆ ਸੀਗਾ ਐਂਡ ਫਿਰ ਉਸਦੀ ਡੈਥ ਹੋ ਗਈ ਸੀ ਬਿਫੋਰ ਕੰਪਲੀਸ਼ਨ ਆਫ ਦਿਸ। ਹੰਗੇਰੀਅਨ ਪਾਰਲੀਮੈਂਟ ਦੇ ਬਿਲਕੁਲ ਸਾਹਮਣੇ ਹੰਗੇਰੀਅਨ ਫਲੈਗ ਲੱਗਿਆ ਹੋਇਆ। ਇਸ ਦੀ ਖਾਸੀਅਤ ਇਹ ਹੈ ਕਿ ਇਸ ਨੂੰ 24 ਘੰਟੇ 2 ਗਾਰਡਸ ਵੱਲੋਂ ਜਾਂ ਆਪਾਂ ਕਹਿ ਸਕਦੇ ਹਾਂ ਫੌਜੀਆਂ ਦੇ ਵੱਲੋਂ ਗਾਰਡ ਕੀਤਾ ਜਾਂਦਾ ਇੱਕ ਪਰਟੀਕੁਲਰ ਸਰਕੂਲਰ ਮੂਵਮੈਂਟ ਦੇ ਵਿੱਚ, ਅਤੇ ਹਰੇਕ 1 ਘੰਟੇ ਬਾਅਦ ਇਹਨਾਂ ਦੀ ਜੋ ਹੈ ਸ਼ਿਫਟ ਚੇਂਜ ਹੁੰਦੀ ਹੈ। ਤੋ ਇਹ ਸ਼ਿਫਟ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਇੱਕ ਪਰਟੀਕੁਲਰ ਮੈਨਰ ਦੇ ਵਿੱਚ ਇਹਨੂੰ ਇੱਕ ਤਰੀਕੇ ਦੇ ਨਾਲ ਸਲੀਕੇ ਦੇ ਨਾਲ ਜੋ ਗਾਰਡਸ ਚੇਂਜ ਕੀਤੇ ਜਾਂਦੇ ਆ। ਬੁਡਾਪੈਸਟ ਦੇ ਵਿੱਚ ਇੱਕ ਹੋਰ ਬਹੁਤ ਹੀ ਇੰਟਰਸਟਿੰਗ ਚੀਜ਼ ਹੈ, ਉਹ ਹੈ ਬੁਡਾਪੈਸਟ ਚਿਲਡਰਨਸ ਰੇਲਵੇ। ਸੋ ਇਹ ਜੋ ਰੇਲਵੇ ਹੈ ਇਹ 11.2 ਕਿਲੋਮੀਟਰ ਲੰਮੀ ਟਰੈਕ ਹੈ ਰੇਲਵੇ ਦੀ, ਅਤੇ ਇਹਨੂੰ ਟੋਟਲੀ ਜੋ ਹੈ ਬੱਚਿਆਂ ਦੇ ਵੱਲੋਂ ਓਪਰੇਟ ਕੀਤਾ ਜਾਂਦਾ ਹੈ। ਅਤੇ ਬੱਚਿਆਂ ਨੇ ਜੋ ਕੰਮ ਕਰਨਾ ਲਾਈਕ ਸਿਗਨਲ ਦੇਣਾ, ਟਿਕਟਸ ਦੇਣੀ ਹੈ, ਟਿਕਟ ਚੈਕਿੰਗ ਕਰਨੀ, ਲਾਈਕ ਜੋ ਵੀ ਕੰਮ ਹੁੰਦੇ ਆ, ਬਟ ਜੋ ਡਰਾਈਵਰੀ ਦਾ ਕੰਮ ਹੈ ਉਹ ਅਡਲਟਸ ਕਰਦੇ ਆ, ਬਾਕੀ ਜੋ ਸਾਰਾ ਕੰਮ ਹੈ ਉਹ ਚਿਲਡਰਨ ਫਰੋਮ 10 ਸਾਲ ਤੋਂ ਲੈ ਕੇ 14 ਸਾਲ ਦੇ ਬੱਚੇ ਹੈ ਉਹ ਕਰਦੇ ਆ। ਮੈਂ ਉਮੀਦ ਕਰਦਾ ਕਿ ਤੁਹਾਨੂੰ ਇਹ ਜੋ ਵੀਡੀਓ ਹੈ ਕਾਫੀ ਇਨਫੋਰਮੇਟਿਵ ਅਤੇ ਨੌਲੇਜਬਲ ਲੱਗੀ ਹੋਏਗੀ। ਤੋ ਅੱਗੇ ਹੋਰ ਵੀਡੀਓਜ਼ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਲਾਈਕ ਕਰੋ ਐਂਡ ਸ਼ੇਅਰ ਕਰੋ। ਥੈਂਕ ਯੂ ਵੈਰੀ ਮੱਚ।